अस्सलाम वालेकुम जी दोस्तों, क्या हाल चाल है? ठीक ठाक हो जी दोस्तों? सर्दी बहुत ज़्यादा है, तो आज जो है आज का व्लॉग जो है वो मेरे एक बड़े ही प्यारे दोस्त हैं, उन्होंने अपना एक यहाँ पे मिस्टर पफ के नाम से ये एक यहाँ पे ब्रांच है वो ओपन की है नई शेरब्रुक स्ट्रीट के ऊपर मॉन्ट्रियल में। तो हम उसका विज़िट करने आए हैं, तो आए हैं आपको दिखाते हैं कि मिस्टर पफ असल में क्या है। ये जो है ये शेरब्रुक स्ट्रीट के ऊपर है, ये आपको रोड का मैं व्यू दे रहा हूँ, आप देख सकते हैं जो भी यहाँ पर आए। तो ये मिस्टर पफ है, यहाँ पे इनकी पार्किंग भी है साथ, आप गाड़ी बाहर भी लगा सकते हैं, रोड पे भी खासा जगह मौजूद है और यहाँ पर भी पार्किंग पीछे भी है। तो इसकी एक फ्रंट एंट्रेंस वहाँ पे है और हम यहाँ पे जो है बैक एंट्रेंस से एंटर होंगे। अच्छा जी, और ड्रिंक्स देख लें। मोहसिन भाई हमेशा की तरह Here we go bro, you are missing this out. Awesome. कोई टेंशन नहीं है सर, लड्डू तो मिल टाइम लगा कैनेडियन लड्डू ने। हाँ जी दई भाई, कैसा था क्या? जबरदस्त आवाज साहब, तुसी जरा दसो ये ताकी दसिए खा के दसिए खा के दसो ना भाई जी खाओ जरा तो जिम्मे और व्यू नहीं देंगे खान तो वाह वाह मजेदार व्यू देंगे नहीं के वाह मुझे बाद में कर पास कौन सी कॉफी है? ये लाटे है। लाटे सैमी भाई हैं माशाल्लाह से, इन्होंने ये अपना नया बिज़नेस स्टार्ट किया। अभी ये बिजी हैं तो हम इनसे बाद में बात करेंगे, इनसे थोड़ा सा पूछेंगे इसके बारे में। जी जी अस्सलाम वालेकुम। जी वालेकुम सलाम सैमी भाई, क्या हाल है? अल्हम्दुलिल्लाह जी मेरे जान। आप ज़रा कर लें फिर मैं बाद में आपसे बात करता हूँ। ठीक हो Snapchat live.
ਠੀਕ ਹੈ ਜੀ ਤੁਹਾਡਾ ਹਜ਼ੂਰ ਸਾਹਿਬ ਚੈਨਲ ਇਹਨੂੰ ਹੋਪਰ ਕਹਿੰਦੇ ਨੇ ਪੁਰਾਣੀ ਡੋ ਕੱਢ ਲਈ ਠੀਕ ਹੈ ਆ ਮੈਂ ਸਾਰੀ ਡੋ ਤੁਹਾਡੇ ਵਾਸਤੇ ਬਣਾਈ ਸੀ ਮਸਾਲਾ ਲੈ ਹੀ ਆਪਣੇ ਨੇ ਆਪਣੇ ਤਾਂ ਭੇਜ ਜਾਣਾ ਹੈ ਨਹੀਂ ਛੇੜਨੇ ਜੁੜ ਗਈ ਉਹਦੇ ਨਾਲ ਚਲੋ ਕੋਈ ਨੀ ਹੁਣ ਘਰ ਹੀ ਸਿਆਣੇ ਨੇ ਪਤਾ ਚੱਲੇ ਭੈਣ ਸੈਮੀ ਦੇਸੀ ਅੰਡਿਆਂ ਨੂੰ ਬਾਲਣਾ ਪਿਆ ਬਿਲਕੁਲ ਸਪੈਸ਼ਲ ਟੈਂਪਰੇਚਰ ਪੈਕਟ ਉਹਨਾਂ ਦੇ ਸਪਾਈਸ ਮਿਕਸ ਹੈਗਾ ਹਰ ਚੀਜ਼ ਜਿਹੜੀ ਫਲੇਵਰ ਪੈਂਦੇ ਨੇ ਵਿੱਚ ਵਨ ਪੰਪ ਇੱਕ ਪੰਪ ਈਚ ਚਾਕਲੇਟ ਹਾਂਜੀ ਚਾਕਲੇਟ ਵੀ ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਜੀ ਸੈਮੀ ਭਾਈ ਵਾਲੇਕੁਮ ਸਲਾਮ ਸੈਮੀ ਭਾਈ ਬਹੁਤ ਬਹੁਤ ਪਹਿਲੇ ਤੇ ਮੁਬਾਰਕ ਹੋਏ ਤੁਹਾਨੂੰ ਮੈਂ ਬਿਜ਼ਨਸ ਦੀ ਅੱਲਾ ਪਾਕ ਬਰਕਤ ਪਾ ਤੁਹਾਡੇ ਕਾਰੋਬਾਰ 'ਚ ਅਤੇ ਸਾਨੂੰ ਕੁਛ ਹੈ ਜਿਹੜਾ ਮਿਸਟਰ ਪਫ ਹੈ ਇਹਦੇ ਬਾਰੇ ਵੀ ਦੱਸੋਗੇ ਇਹ ਕੀ ਚੇਨ ਹੈ ਔਰ ਇਹ ਕਿੱਥੋਂ ਦੇ ਬਿਲੋਂਗ ਕਿੱਥੋਂ ਕਰਦੀ ਹੈ ਅਤੇ ਕੀ ਇਹਦਾ ਸਿਸਟਮ ਸਾਨੂੰ ਜ਼ਰਾ ਥੋੜ੍ਹਾ ਸਮਝਾਓ ਇਹ ਚੇਨ ਦਾ ਨਾਮ ਮਿਸਟਰ ਪਫ ਇਹ ਮੋਸਟਲੀ 2005 ਸਟਾਰਟ ਕੀਤੀ ਇੱਕ ਬੰਦੇ ਨੇ ਨਾਮ ਸੀ ਬਿੱਲੀ ਅਤੇ ਇਹ ਗ੍ਰੀਕੀ ਡਿਜ਼ਰਟ ਹੈਗਾ ਵਾ ਪਹਿਲੇ ਇਹਦੀ ਟੋਪਿੰਗ ਸਿੰਗਲ ਟੋਪਿੰਗ ਸਿਨੇਮਨ ਪਾਊਡਰ ਦੇ ਨਾਲ ਅਤੇ ਹਨੀ ਦੇ ਨਾਲ ਬਸ ਉਹਨਾਂ ਨੇ ਇਹਨਾਂ ਦਾ ਵਰਕਆਊਟ ਕਾਫੀ ਕੀਤਾ 10 ਸਾਲ ਤਕਰੀਬਨ ਉਹਨਾਂ ਨੇ ਨਾ ਇਹਨਾਂ ਨੂੰ ਬਹੁਤ ਜ਼ਿਆਦਾ ਦੇਖੋ ਨਾ ਇਹ ਡਿਵੈਲਪ ਪਹਿਲੇ ਇੱਕ ਛੋਟਾ ਨਾ ਸਿੰਪਲ ਇੱਕ ਫਰਾਇਰ ਸੀ ਬਾਅਦ 'ਚੋਂ ਉਹਨਾਂ ਨੇ 2 ਫਰਾਇਰ ਇਸ ਤੋਂ ਬਾਅਦ ਪਫ ਮੋਡੀਫਾਈਡ ਹੋਇਆ ਕਦੀ ਟੈਂਪਰੇਚਰ ਘੱਟ ਹੋਇਆ ਕਦੀ ਵਾਟਰ ਜ਼ਿਆਦਾ ਹੋਇਆ ਉਹਦੀ ਵਜ੍ਹਾ ਤੋਂ ਉਹਨਾਂ ਨੇ ਹੁਣ ਬੇਸ਼ੱਕ 15 ਤੋਂ 20 ਫਲੇਵਰ ਹੈਗੇ ਨੇ ਇਹਦੇ
चॉकलेट मोस्ट पॉपुलर, चोकोलोको सेकंड मोस्ट पॉपुलर, कैपेचिनो हो गया, ब्लूबेरी हो गया, गैतो फरमाज हो गया, फ्रेंच नेम ने होना, आइसक्रीम शेक्स, ये सारा कुछ सर्व कर रहे हैं। बिल्कुल बिल्कुल, ये है वह डिजर्ट बार इन्हें कहते मिस्टर पफ डिजर्ट बार। पॉपुलर चीज है, बहुत पॉपुलर ब्रांड है। मैंने अच्छी लोकेशन मिली सी, एनडीजी मॉन्ट्रियल की लोकेशन है, मैंने अच्छी लोकेशन है। लोकेशन दा भी जरा दसो तुसी। एनडीजी, एनडीजी एरिया दा नाम एनडीजी है, मॉन्ट्रियल है, ते स्ट्रीट है शेरब्रुक, ते एरिया पूरा कॉल एनडीजी नॉटरडेम दा ग्रास। मेरा आज फर्स्ट डे सी। हाँ जी, मैं पीजे का काफी किया काम, ते मैं इहदी ट्रेनिंग इन्होंने पहले पूरी मेरी ट्रेनिंग लई ट्रेनिंग कीती है, ते उस तो बाद इन्होंने मेरा एग्जाम लिए ने, बाद चो क्रेडिट चैक सारा प्रोटोकॉल दे नाल प्रोसीजर दे नाल फॉलोअप करन तो बाद कि ते मैं ते तुसी की समझदे हो मॉन्ट्रियल दे अंदर इस बिजनेस दे नाल तुसी मतलब कि होना चाहिदा बिजनेस इस तरह दा कोई? मैं इहनू प्रमोट करांगा, इहनू मैं जारी बात है, मैं पैसे लाए ने, मैं इहनू प्रमोट करांगा, प्लस मैं इस लई पैसे लाए ने, पीस ऑफ माइंड हैगा, इन्ना कॉम्प्लीकेटेड किचन नहीं हैगा। डिजर्ट चॉकलेट है, हर बंदा खा लैंदा। मेहनत कितनी है? मेहनत ਮੇਰੇ ਤੇ ਟਾਈਮਿੰਗ ਦਾ ਕੀ ਮਤਲਬ ਹੈ? ਟਾਈਮਿੰਗ 10 ਟੂ 11, 10 ਟੂ 10, 10 ਟੂ 9। ਕਿੰਨੇ ਬੰਦੇ ਤੁਸੀਂ ਅੰਦਰ ਕੰਮ ਕਰਦੇ? ਫਿਲਹਾਲ ਤੇ ਇਸ ਟਾਈਮ ਕਿਚਨ ਚ ਪਹੁੰਚ ਗਏ ਨੇ, ਤੇ ਬੀਜ਼ੀ ਦੇ ਚ 7 8। ਤੇ ਵਿੰਟਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਜਾਂ ਸਮਰ ਚ ਦੇ ਕੋਈ? ਸਮਰ ਚ ਮੋਸਟ ਪਪੂਲਰ ਸ਼ੇਕਸ ਨੇ, ਆਈਸਕ੍ਰੀਮ ਕੋਲਡ ਪ੍ਰੋਡਕਟ ਹੈਗੀ ਹੈ, ਲੈਮਿਨੇਡ, ਆਈਸ ਟੀਸ ਵਗੈਰਾ। ਤੇ ਅੱਜ ਕੱਲ੍ਹ ਸਮਰ ਚ ਹਾਟ ਚਾਕਲੇਟ ਬਹੁਤ ਜ਼ਿਆਦਾ ਫੇਮਸ ਹੈ, ਲਾਤੇ, ਐਸਪ੍ਰੈਸੋ, ਕੈਪੀਚੀਨੋ, ਇਹ ਚੀਜ਼ਾਂ ਬਹੁਤ ਜ਼ਿਆਦਾ ਨਿਕਲ ਰਹੀਆਂ। ਪਫ ਤੇ ਆਲ ਦਾ ਟਾਈਮ ਜਾ ਰਹੇ ਨੇ, ਸਮਰ ਵਿੰਟਰ ਪਫ ਜਾ ਹੀ ਜਾ ਰਹੇ ਨੇ। ਓਕੇ, ਬਹੁਤ ਸ਼ੁਕਰੀਆ, ਅਸੀਂ ਤੁਹਾਡੇ ਕੋਲੋਂ, ਤੁਸੀਂ ਸਾਨੂੰ ਬੁਲਾਇਆ ਆ ਕੇ, ਅਸੀਂ ਵਿਜ਼ਿਟ ਕੀਤਾ ਤੁਹਾਡੀ ਬ੍ਰਾਂਚ। ਜ਼ਾਕਰਲਾ ਤੁਸੀਂ ਆਏ, ਬਹੁਤ ਬਹੁਤ ਸ਼ੁਕਰੀਆ ਦੀ ਵੀ ਹੈਗੀ ਹੈ, ਤੇ ਕਿਸੇ ਦਿਨ ਅਗਰ ਤੁਸੀਂ ਇਜਾਜ਼ਤ ਦਿਓਗੇ ਤੇ ਕਦੀ ਉੱਥੇ ਵੀ ਜਾ ਕੇ। ਇਨਸ਼ਾਅੱਲਾ ਇਨਸ਼ਾਅੱਲਾ ਜ਼ਰੂਰ, ਤੁਸੀਂ ਭਾਈ ਹੈਗੇ ਹੋ, ਜਦੋਂ ਤੁਹਾਡੇ ਕੋਲ ਟਾਈਮ ਹੋਏ ਤੁਸੀਂ ਮੈਨੂੰ ਕਾਲ ਕਰਿਆ ਜੇ, ਇਨਸ਼ਾਅੱਲਾ ਉੱਥੇ ਵੀ ਨਾ ਤੁਹਾਨੂੰ ਇਨਸਾਈਡ ਆਊਟਸਾਈਡ ਦੋਨੋਂ ਵਿਜ਼ਿਟ ਕਰਾਵਾਂਗੇ। ਅੱਜ ਤੁਸੀਂ ਦੋਸਤਾਂ ਨੂੰ ਬੁਲਾਇਆ ਸੀ ਸਾਰਿਆਂ ਨੂੰ? ਜੀ ਜੀ, ਸਾਰੇ ਦੋਸਤ ਤੁਹਾਡੇ ਆਏ ਸਨ, ਬੈਸਟ ਵਿਸ਼ੇਸ ਦੇ ਨਾਲ। ਸਾਡੇ ਬੈਸੀ ਨੇ, ਸਾਡੇ ਦਿਲ ਦੇ ਟੋਟੇ ਨੇ, ਤੇ ਅੱਲਾ ਪਾਕ ਤੁਹਾਡੇ ਕਾਰੋਬਾਰ 'ਚ ਬਰਕਤ ਪਾਏ। ਆਮੀਨ ਆਮੀਨ, ਦੁਆਵਾਂ 'ਚ ਯਾਦ ਰੱਖੋ, ਬਹੁਤ ਬਹੁਤ ਸ਼ੁਕਰੀਆ। ਇਨਸ਼ਾਅੱਲਾ ਤਾਲਾ ਸਾਹਿਬ ਭਾਈ, ਅੱਲਾ ਪਾਕ ਤੁਹਾਨੂੰ ਦਿਨ ਦੁੱਗਣੀ ਰਾਤ ਚੁੱਕਣੀ ਤਰੱਕੀ ਦੇਵੇ। ਆਮੀਨ ਆਮੀਨ ਆਮੀਨ, ਤੇ ਤੁਸੀਂ ਹੋਰ ਬ੍ਰਾਂਚਸ ਓਪਨ ਕਰਦੇ ਰਹੋ, ਤੇ ਅਸੀਂ ਜਾ ਕੇ ਤੁਹਾਨੂੰ ਦੁਆਵਾਂ ਦਿੰਦੇ ਰਹੀਏ ਤੇ ਖਾਂਦੇ ਰਹੀਏ ਆਪਣੇ ਭਰਾ। ਆਮੀਨ ਆਮੀਨ, ਅੱਲਾ ਤਾਲਾ ਸਿਹਤ ਤੰਦਰੁਸਤੀ ਦੇ। ਹਾਂ ਸਰ, ਤੁਸੀਂ ਕੀ ਕਹਿੰਦੇ ਹੋ, ਕੋਈ ਦੁਆ ਜਵਾ? ਅੱਲਾ ਤਾਲਾ ਖਿਲਾਣ ਵਾਲਿਆਂ ਨੂੰ ਤੋਫੀਕ ਦੇਣ ਤੇ ਖਾਣ ਵਾਲਿਆਂ ਨੂੰ ਸਿਹਤ ਦੇਵਣ। ਆਮੀਨ ਆਮੀਨ, ਠੀਕ ਹੈ ਜੀ, ਓਕੇ, ਅੱਲਾ ਹਾਫਿਜ਼।